ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ? ਮੈਂ ਹੋਪ ਕਰਦਾ ਤੁਸੀਂ ਤੇ ਤੁਹਾਡੀ ਫੈਮਿਲੀ ਸਾਰੇ ਠੀਕ ਹੋਵੋਗੇ। ਮੈਨੂੰ ਕਿਸੇ ਨੇ ਆ ਨਹੀਂ ਕਹਿਣਾ ਵੀ ਮੈਂ ਪਿਛਲੇ 3 ਵਲੌਗਸ ਤੋਂ ਆਈ ਹੁੱਡੀ ਪਾ ਰਿਹਾ, ਕਿਉਂਕਿ ਮੈਨੂੰ ਪਤਾ ਮੈਂ ਪਿਛਲੇ 3 ਵਲੌਗਸ ਤੋਂ ਆਈ ਹੁੱਡੀ ਪਾ ਰਿਹਾ। ਅਤੇ ਗਾਇਜ਼ ਆਪਾਂ ਨਾ ਹੁਣ ਇੱਕ ਗੇਮਿੰਗ ਚੈਨਲ ਸਟਾਰਟ ਕਰਨਾ, ਅਤੇ ਮੈਂ ਪੋਲ ਪਾਇਆ ਹੋਇਆ ਇੱਕ ਵੀ ਆਪਾਂ ਗੇਮਿੰਗ ਕਿੱਥੇ ਸਟਾਰਟ ਕਰੀਏ, ਹੈ ਨਾ। ਅਤੇ ਹਾਲੇ ਜਿੱਤ ਰਿਹਾ ਫਿਲਹਾਲ YouTube ਜਿੱਤ ਰਿਹਾ, ਅਤੇ ਆਪਾਂ YouTube 'ਤੇ ਕਰ ਸਕਦੇ ਹਾਂ। 29 ਪੋਲਸ 'ਚੋਂ 69% YouTube 'ਤੇ ਨੇ ਅਤੇ 31% ਟਵਿਚ 'ਤੇ ਨੇ ਇਸ ਟਾਈਮ। ਹਾਲੇ ਪੋਲ ਪਾਈ ਨੂੰ 10 ਕਮੈਂਟ ਹੋਏ ਆ। ਅਤੇ ਆਪਾਂ ਇਹ ਕਰੋ, ਮੈਨੂੰ ਕਮੈਂਟ 'ਚ ਵੀ ਦੱਸ ਦਿਓ ਕਿੱਥੇ ਸਟਾਰਟ ਕਰਨਾ ਚਾਹੀਦਾ। ਵੈਸੇ ਹੁਣ ਮੈਨੂੰ ਲੱਗ ਰਿਹਾ YouTube 'ਤੇ ਕਰ ਦੇਣੀ ਚਾਹੀਦੀ ਹੈ, ਕਿਉਂਕਿ ਪੋਲ ਜਿੱਤ ਰਿਹਾ ਉਹ ਵਾਲਾ। ਅਤੇ ਦੂਜੀ ਗੱਲ, ਆਪਾਂ ਆਹ ਸਾਰਾ ਬੇਸਮੈਂਟ ਆ, ਇਹਨੂੰ ਆਪਾਂ ਨਾ ਥੋੜ੍ਹੀ ਦੇਰ 'ਚ ਮਤਲਬ ਕਿ ਆਪਣੇ ਸਟੂਡੀਓ 'ਚ ਕਨਵਰਟ ਕਰ ਲੈਣਾ। ਸਟੂਡੀਓ ਮਤਲਬ ਕਿ ਉਹ ਵੱਡਾ ਹਾਈ ਲੈਵਲ ਸਟੂਡੀਓ ਨਹੀਂ, ਜਸਟ ਲਾਈਕ ਗ੍ਰੀਨ ਸਕਰੀਨ ਸਟੱਫ, ਅਤੇ ਉਹ ਮਾੜਾ ਮੋਟਾ ਕਰ ਦਾਂਗੇ, ਹੈ ਨਾ। ਅਤੇ ਪਹਿਲਾਂ ਥੀਏਟਰ ਬਣਾਉਣ ਦਾ ਪਲਾਨ ਸੀ ਇੱਥੇ, ਬਟ ਅਗੈਨ ਥੀਏਟਰ ਵੀ ਇੰਨਾ ਯੂਜ਼ਫੁਲ ਨਹੀਂ ਹੋਣਾ। ਉਹ ਅਸੀਂ ਹਫ਼ਤੇ 'ਚ ਇੱਕ ਮੂਵੀ ਦੇਖਾਂਗੇ ਵੱਧ ਤੋਂ ਵੱਧ, ਰਾਈਟ। ਅਤੇ ਜਾਂ ਹਫ਼ਤੇ 'ਚ ਮਤਲਬ ਕਿ ਇੰਨਾ ਟਾਈਮ ਹੁੰਦਾ ਨਹੀਂ ਕਿਸੇ ਕੋਲ ਵੀ ਮੂਵੀਆਂ ਦੇਖੀਏ, ਹੈ ਨਾ। ਸਟੂਡੀਓ ਤੋਂ ਚਲੋ ਫਿਰ ਵੀ ਹੁਣ ਮੇਰੇ ਕੰਮ ਆਊਗਾ। ਅਤੇ ਚਲੋ ਗਾਇਜ਼ ਆਪਾਂ ਐਂ ਕਰਦੇ ਹਾਂ, ਮੈਂ ਨਾ ਹਾਲੇ ਗੇਮ ਉਂਝ ਖੇਡ ਹੀ ਰਿਹਾ ਸੀਗਾ ਕੋਈ, ਅਤੇ ਫਿਰ ਮੈਂ ਸੋਚਿਆ ਮੈਂ ਕਿਹਾ YouTube ਚੈਨਲ ਇੱਕ ਗੇਮਿੰਗ ਵਾਲਾ ਕਿਉਂ ਨਾ, ਗੇਮਿੰਗ ਵਾਲਾ ਕੋਈ ਉਹ ਨਾ ਬਣਾਇਆ ਜਾਵੇ ਚੈਨਲ। ਅਤੇ ਫਿਰ ਮੈਂ ਟਵਿਚ ਅਤੇ YouTube ਦੇ ਵਿੱਚ ਸੋਚ ਰਿਹਾ ਸੀਗਾ, ਕਿਉਂਕਿ ਮੈਨੂੰ ਗੇਮਿੰਗ ਚੈਨਲ ਤੋਂ ਤਾਂ ਇੰਨਾ ਉਹ ਹੈਗਾ ਵੀ ਮੈਂ ਲਾਈਵ ਹੀ ਕਰਦਾ, ਉੱਥੇ ਮੈਂ ਵੀਡੀਓਜ਼ ਨਹੀਂ ਪੋਸਟ ਕਰਨੀਆਂ। ਅਤੇ ਮਤਲਬ ਲਾਈਵ 'ਚ ਫਿਰ ਮੈਂ ਤੁਹਾਡੇ ਨਾਲ ਇੰਟਰੈਕਸ਼ਨ ਦਾ ਵੀ ਮੌਕਾ ਮਿਲ ਸਕਦਾ ਵੀ ਜੇ ਤੁਸੀਂ ਜੋ ਵੀ ਹੋਊਗਾ ਤੁਹਾਨੂੰ ਲਾਈਵ ਜਵਾਬ ਮਿਲਿਆ ਕਰਨਗੇ ਵਾਪਸ। ਬਾਹਰ ਮੌਸਮ ਇੰਨਾ ਮਤਲਬ ਕਿ ਸੋਹਣਾ ਹੈ ਨਾ ਅੰਦਰੋਂ, ਅਤੇ ਬਾਹਰ ਜਾਈਏ ਠੰਡ ਹੀ ਠੰਡ ਹੈ। ਬਾਹਰ ਇਸ ਟਾਈਮ ਹੈਗਾ ਹੈ -3 ਡਿਗਰੀ ਸੈਲਸੀਅਸ, ਅਤੇ 1:33 ਹੋਏ ਆ ਹਾਲੇ। ਅਤੇ ਬਾਹਰ ਮੌਸਮ ਦੇਖੋ ਕਿੱਡਾ ਧੁੱਪ ਹੀ ਧੁੱਪ ਆਈ ਹੋਈ ਆ। ਪਰ ਇਹ ਜਿਹੜੀ ਧੁੱਪ ਹੈ ਨਾ, ਮੈਂ ਇੱਥੇ ਮਤਲਬ ਕਿ ਮੈਂ ਬੇਸਮੈਂਟ 'ਚ ਤਾਂ ਕਰਕੇ ਤੁਹਾਨੂੰ ਚੰਗੀ ਤਰ੍ਹਾਂ ਦਿਖ ਨਹੀਂ ਰਿਹਾ ਹੋਣਾ, ਪਰ ਇਹ ਜਿਹੜੀ ਧੁੱਪ ਹੈ ਨਾ, ਇਹ ਬੜੀ ਧੋਖੇਬਾਜ਼ ਧੁੱਪ ਹੈ। ਹਾਲੇ ਬਾਹਰ ਜਾਣ ਦਾ ਤਾਂ ਹੀ ਮੇਰਾ ਜੀਅ ਨਹੀਂ ਕਰ ਰਿਹਾ। ਉੱਤੋਂ ਅੱਜ ਮੇਰੀ ਜਿਹੜੀ ਗੱਡੀ ਮਤਲਬ ਕਿ ਬੈਟਰੀ ਡੈਡ ਸੀਗੀ, ਉਹ ਭਾਅ ਜੀ ਹੁਣਾਂ ਨੇ ਸਟਾਰਟ ਕਰ ਲਈ, ਅਤੇ ਹੁਣ ਭਾਅ ਜੀ ਕਿਤੇ ਲੈ ਕੇ ਗਏ ਨੇ, ਅਤੇ ਉਸ ਤੋਂ ਬਾਅਦ ਫਿਰ ਮੈਂ ਦੇਖਦਾ ਕਿੱਥੇ ਜਾਣਾ। ਮਤਲਬ ਅੱਜ ਅਸੀਂ ਇੰਦਰਵੀਰ ਜੀ ਜਦੋਂ ਸਾਰਿਆਂ ਨੇ ਜਾਣਾ ਭਾਅ ਜੀ ਹੁਣਾਂ, ਸੋ ਆਪਾਂ ਦੇਖਦੇ ਹਾਂ। ਉਸ ਤੋਂ ਪਹਿਲਾਂ ਜੇ ਮੈਂ ਕੁਛ ਕਰਨਾ, ਪਰ ਮੇਰਾ ਹੈਗਾ ਪਲਾਨ ਕਿਤੇ ਜਾਣ ਦਾ, ਬਟ ਲੈਟ ਸੀ ਕੀ ਕਰਦੇ ਹਾਂ। ਵਾਹ ਸਾਰੇ ਰੈਡੀ, ਤੇ ਮੈਨੂੰ ਬਾਹਰ ਹੀ ਛੱਡ ਕੇ ਬੂਹਾ ਐਵੇਂ ਲੌਕ ਕੀਤਾ, ਮੈਂ ਜਾਣਾ ਹੀ ਨਹੀਂ। ਮੈਂ ਵੀ ਜਾਣਾ ਸੀ ਵੈਸੇ। ਚਲ ਆ ਜਾ ਕੌਣ ਆ ਗਿਆ? Hello. ਕੌਣ ਆ ਗਿਆ? ਹਾਂਜੀ, ਸੋ ਅਸੀਂ ਇੰਦਰਵੀਰ ਜੀ ਦੇ ਘਰੇ ਪਹੁੰਚ ਗਏ। ਤੇ ਆ ਰਿਹਾ ਸਾਡਾ ਕਬੀਰਾ। Yes. ਇਹਨੇ ਗੁੱਤ ਕੀਤੀ ਆ ਪਿੱਛੇ, Yes. ਦਿਖਾ ਗੁੱਤ ਪੂਰੀ ਮਤਲਬ ਕਿ ਪ੍ਰੋਫੈਸ਼ਨਲ ਤਰੀਕੇ ਨਾਲ ਫੁੱਲ ਪਾਵਰ ਗੁੱਤ ਕੀਤੀ ਆ। ਉਹ ਆਪਣੀ ਕੋਕੋ ਆ ਗਈ। ਹੈਲੋ ਕੋਕੋ, ਆਪਣੇ ਪਿੱਛੇ ਆ ਗਈ। ਮੇਰਾ ਵੀ ਨਾ ਡੌਗ ਲਾਈਨ ਨੂੰ ਜੀ ਬਹੁਤ ਕਰਦਾ, ਪਰ ਮੰਮਾ ਨਹੀਂ ਮੰਨਦੇ। Let's keep a target for this video. If it gets certain likes, we just get a dog. 50,000. खत्म, बाय बाय, टाटा, गुड बाय, गया। Yeah, the kind of things I'll have to hear for that. 50K is totally worth it. And then yeah, everyone's ਸਾਰੇ ਥੱਲੇ ਗੱਲਾਂ ਕਰ ਰਹੇ ਆ। ਸੋ ਮੈਂ ਉੱਤੇ ਆ ਗਿਆ ਬਸ ਕਬੀਰ ਦੇ ਨਾਲ ਥੋੜ੍ਹੀ ਦੇਰ ਲਈ, ਅਤੇ ਇਹਨੇ ਜਦੋਂ ਆਪਣੇ ਫਰੈਂਡਾਂ ਨਾਲ ਲੱਗ ਗਿਆ ਗੇਮਾਂ ਖੇਡਣ, ਫਿਰ ਮੈਂ ਥੱਲੇ ਚੱਲ ਜਾਣਾ। ਅਤੇ ਟਾਈਮ ਮੈਨੂੰ ਪਤਾ ਨਹੀਂ ਕੀ ਹੋ ਗਿਆ, ਕਿਉਂਕਿ ਮੈਂ ਘੜੀ ਫੈਂਸੀ ਜਿਹੀ ਲਿੱਤੀ ਆ, ਪਰ ਟਾਈਮ ਨਹੀਂ ਦੇਖਣਾ ਹੁੰਦਾ ਇਹਦੇ 'ਚ। 8 ਵੱਜ ਗਏ। 8 ਵੱਜ ਗਏ। ਚਲੋ ਜੀ, ਹੁਣ ਮੰਮਾ ਭਾਬੀ ਨੂੰ ਰੂਮ ਹਾਊਸ ਟੂਰ ਕਰਾ ਰਹੇ ਆ। ਮੈਂ ਭਾਬੀ ਨੂੰ ਸਪੈਸ਼ਲੀ ਕਿਹਾ ਸੀ ਇਕੱਲੇ ਨਾ ਜਾਇਓ, ਗਵਾਚ ਜਾਓਗੇ, ਕਿਉਂਕਿ ਜਦੋਂ ਇਹ ਘਰ ਵੀਰ ਜੀ ਨੇ ਨਵਾਂ ਲਿੱਤਾ ਸੀ ਤਦ ਮੈਂ ਆਪ ਗਵਾਚ ਜਾਂਦਾ ਹੁੰਦਾ ਸੀ। ਮੈਂ ਬੇਸਮੈਂਟ 'ਚ ਕੁਛ ਲੈਣ ਗਿਆ, ਮੈਂ ਥੱਲੋਂ ਫੋਨ ਕੀਤਾ, ਵੀਰ ਜੀ ਮੈਨੂੰ ਲੈਣ ਆਇਓ। ਇਕੱਲਾ ਬੰਦਾ ਗਿਆ ਤਾਂ ਗਵਾਚ ਤਾਂ ਜਾਏਗਾ, ਡਰ ਵੀ ਜਾਏਗਾ। ਹਾਂਜੀ, ਆਪਾਂ ਹੁਣ ਘਰੇ ਆ ਗਏ ਆ, ਸਾਰੇ ਉੱਤੇ ਚੱਲ ਗਏ, ਅਤੇ ਆਪਾਂ ਨਾ ਆਪਣੇ ਜਿਹੜੇ ਸ਼ੂਜ਼ ਨੇ ਉਹ ਵੀ ਅਨਬੋਕਸ ਕਰੀਏ। ਅਤੇ ਆਪਾਂ ਉਸ ਤੋਂ ਪਹਿਲਾਂ ਮੈਂ 2 ਆਪਣੇ ਗੈਜਟਸ ਔਡਰ ਕਰਤੇ। ਬੜਾ ਹੀ ਆਪਣੇ ਉੱਤੇ ਬੋਝ ਪਾ ਕੇ ਔਡਰ ਕੀਤੇ ਆ, ਬੜਾ ਸੋਚ ਕੇ ਔਡਰ ਕੀਤੇ ਆ, ਪਰ ਮੈਂ ਕਰਤੇ ਆ।
ਤੇ ਕਮੈਂਟਸ 'ਚ ਗੈਸ ਕਰੋ ਵੀ ਉਹ ਕੀ ਹੋ ਸਕਦੀਆਂ ਨੇ ਦੋ ਚੀਜ਼ਾਂ। ਇੱਕ ਤਾਂ ਚਲੋ ਮੈਨੂੰ ਲੱਗਦਾ ਮੈਂ ਦੱਸ ਹੀ ਦਿੱਤੀ। ਹਾਂ, ਇੱਕ ਮਾਈਕ ਹੈ ਨਵਾਂ, ਉਹ ਵੀ ਮੈਂ ਟੈਸਟ ਕਰਨਾ, ਲਾਈਕ ਵਨ ਆਫ ਦੀ ਬੈਸਟ ਮਾਈਕਸ ਆ ਉਹ। ਮੈਂ ਓਂਕਾਰ ਵੀਰ ਨੂੰ ਪੁੱਛਿਆ ਸੀ ਕਿੱਦਾਂ ਦਾ ਆ, ਅਤੇ ਉਹਨਾਂ ਨੇ ਦੱਸਿਆ ਵੀ ਹਾਂ ਵਧੀਆ ਚੀਜ਼ ਆ ਅਤੇ ਲੈਣਾ ਚਾਹੀਦਾ। ਆਹ ਵੇਖੋ, ਨੂੰ ਪੁੱਛਿਆ ਅਤੇ ਉਹ ਕਹਿੰਦੇ ਬਹੁਤ ਵਧੀਆ ਮਾਈਕ ਹੈ ਇਹ। ਪਹਿਲਾਂ ਵੀ ਉਹਨਾਂ ਨੇ ਮੈਨੂੰ ਲੱਗਦਾ ਉਹਨਾਂ ਨੇ ਸੁਜੈਸਟ ਕੀਤਾ ਸੀ, ਮੈਂ ਤਾਂ ਹੀ ਮੇਰੀ ਉੱਤੇ ਬੜੇ ਚਿਰ ਦੀ ਅੱਖ ਆ। ਸੋ ਹੁਣ ਮੈਂ ਫਾਈਨਲੀ ਔਡਰ ਕਰਤਾ, ਉਹ ਮੈਂ ਤੁਹਾਨੂੰ ਕੱਲ੍ਹ ਦਿਖਾਊਂਗਾ, ਕੱਲ੍ਹ ਨਹੀਂ ਅਗਲੀ ਵਲੋਗ 'ਚ ਦਿਖਾਊਂਗਾ ਉਹਦੀ ਕੁਆਲਿਟੀ ਕਿੱਦਾਂ ਦੀ ਆ। ਅਤੇ ਚਲੋ ਜੀ ਆਪਾਂ ਥੱਲੇ ਜਾ ਕੇ ਸ਼ੂਜ਼ ਅਨਬੋਕਸ ਕਰੀਏ। ਓਕੇ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਉਣਾ ਚਾਹੂੰਗਾ ਬੇਸਿਕ ਵਾਲੇ ਆਪਣੇ ਜਿਹੜੇ ਆ ਨਾਈਕੀ ਵਾਲੇ ਜਿਹੜੇ ਬੇਸਿਕ ਸ਼ੂਜ਼ ਹੁੰਦੇ ਆ। ਇਹ ਤਾਂ ਸਾਰਿਆਂ ਕੋਲ ਹੁੰਦੇ ਹੀ ਆ ਆਲਮੋਸਟ, ਹੈ ਨਾ, ਪਰ ਇਹ ਗਿੱਲੇ ਹੋ ਗਏ ਬਾਹਰ ਪਏ ਥੋੜ੍ਹੇ ਜਿਹੇ। ਚਲੋ ਕੋਈ ਗੱਲ ਨਹੀਂ, ਆਪਾਂ ਇਹਨਾਂ ਨੂੰ ਹੁਣ ਬੇਸਮੈਂਟ 'ਚ ਹੀ ਰੱਖ ਲਾਂਗੇ। ਸੋ ਇਹ ਹੁਣ ਉਹ ਨਾ ਕੰਮ ਹੋਵੇ ਖਰਾਬ, ਹੈ ਨਾ। ਆਹ ਹੈਗੇ ਆ ਵਿਟਨੈਸ 4s, ਪਤਾ ਨਹੀਂ ਵਿਟਨੈਸ 5s। ਇਹ ਵਿਟਨੈਸ 5 ਨੇ। ਸਾਰੇ ਮੇਰੇ ਬਾਸਕਟਬਾਲ ਸ਼ੂਜ਼ ਹੀ ਮੰਗਾਏ ਆ ਮੈਂ, ਸੋ ਜਦੋਂ ਵੀ ਮੈਂ ਜਿਮ ਜਾਵਾਂ ਡਿਫਰੈਂਟ ਸ਼ੂਜ਼ ਪਾ ਕੇ ਜਾ ਸਕਾਂ। ਇੱਕੋ ਸ਼ੂਜ਼ ਨਾਲ ਫਿਰ ਮੈਂ ਬੋਰ ਨਾ ਹੋਵਾਂ। ਐਵੇਂ ਬੰਦਾ ਫਿਰ ਨਾ ਚਾਅ 'ਚ ਜਾਂਦਾ ਰਹਿੰਦਾ ਵੀ ਨਵੇਂ ਪਾਊਂਗਾ। ਜਿਵੇਂ ਮੈਂ ਜਿਹੜੇ ਉੱਦਣ ਪਾਏ ਸੀਗੇ ਉਹ ਭਾਜੀ ਹੁਣਾਂ ਨੇ, ਇੰਦਰ ਵੀਰ ਜੀ, KD ਵੀਰ ਜੀ, ਅੰਕੁਸ਼ ਵੀਰ, ਉਹਨਾਂ ਨੇ ਵੀ ਮੰਗਾਏ ਆ। ਅਸੀਂ ਸਾਰਿਆਂ ਨੇ ਉਹ ਮੰਗਾਏ ਹੋਏ ਨੇ। ਅਤੇ ਇਹ ਹੈਗੇ ਨੇ ਕੈਵਿਨ ਡੁਰੈਂਟ, ਨਾਟ KD ਵੀਰ ਜੀ। ਉਹਦੇ ਨੇ ਇਹ ਪਤਾ ਨਹੀਂ ਕਿਹੜੇ ਸੀਗੇ, ਇਹਨਾਂ ਦਾ ਵੀ ਨਾਮ ਦੇਖਣਾ ਪੈਣਾ ਮੈਨੂੰ, ਇੱਕ ਮਿੰਟ ਬਸ। ਇਹ KD Tre 5s। ਇਹ ਰੈਗੂਲਰ ਜਿਵੇਂ ਕਾਲੇ ਸ਼ੂਜ਼ ਜਿੱਥੇ ਮਰਜ਼ੀ ਪਾਉਣ ਵਾਸਤੇ ਮੈਂ ਲਿੱਤੇ ਸੀਗੇ। ਜਿਹੜੇ ਚਿੱਟੇ ਵਾਲੇ ਸੀ ਉਹਨਾਂ ਨੂੰ ਕਹਿੰਦੇ ਆ ਨਾਈਕੀ ਕੋਟ ਵਿਜ਼ਨ ਮਿਡ, ਮਤਲਬ ਉਹ ਮਿਡ 'ਚ ਨੇ ਤਾਂ ਕਰ ਆਈ ਐਮ ਗੈਸਿੰਗ ਵੀ ਉਹ ਮਿਡ ਸੋਲ ਨਹੀਂ, ਆਈ ਮੀਨ ਹਾਈ ਐਂਕਲਸ ਹੀ ਨੇ ਯਾਰ, ਉਹਨਾਂ ਨੂੰ ਮਿਡ ਕਿਉਂ ਕਹਿੰਦੇ ਨੇ। ਆ ਵੀ ਦਿਖਾਤੇ, ਵਿਟਨੈਸ 5 ਦਿਖਾਤੇ ਤੁਹਾਨੂੰ। ਨਾਓ ਲੈਟਸ ਗੋ ਟੂ ਆਵਰ ਆਹ ਹੈਗੇ ਨੇ। ਇਹ ਆਈ ਡੋਂਟ ਨੋ ਮੈਨੂੰ ਇੰਨੇ ਸੋਹਣੇ ਕਿਉਂ ਲੱਗੇ ਸੀਗੇ, ਬਿਕਾਜ਼ ਇਹ ਮਹਿੰਗੇ ਸਾਰੇ ਨਾਲੋਂ ਜ਼ਿਆਦਾ ਮਹਿੰਗੇ ਆਹ ਵਾਲੇ ਸੀਗੇ। ਅਤੇ ਇਹ ਮੈਨੂੰ ਲੱਗਦਾ they're still alright, but for the price it could be better in person. ਇਹਨਾਂ ਦਾ ਨਾਮ ਹੈਗਾ ਨਾਈਕੀ ਮੈਕਸ ਸਮਥਿੰਗ, ਖੜ ਜੋ ਮੈਂ ਦੱਸਦਾ, ਨਾਈਕੀ ਏਅਰ ਮੈਕਸ ਪਲੱਸ। ਵਾਹ, ਚਲੋ ਆਹ ਮੈਨੂੰ ਲੱਗਦਾ ਲਾਸਟ ਵਾਲੇ ਜਿਹੜੇ ਮੇਰੇ ਫੇਵਰੇਟ ਵਾਲੇ ਨੇ। Oh my god, these look good. ਥੋੜ੍ਹੇ ਜਵਾਕਾਂ ਵਾਲੇ ਨਾ ਕਿਹੋ ਤੁਸੀਂ, ਬਹੁਤ ਸੋਹਣੇ ਸ਼ੂਜ਼ ਨੇ। ਆਹ ਦੇਖੋ, ਇਹਨਾਂ ਦਾ ਨਾਮ ਹੈਗਾ Kyrie 7s। ਆਹ ਦੇਖੋ, ਮਤਲਬ ਕਿ ਨਾ ਇਕੱਲੀ ਚੀਜ਼ ਇਹਦੇ 'ਚ, ਜਿਵੇਂ ਆਹ ਇੱਥੇ ਜਿਹੜਾ ਨਾਈਕੀ ਐਂ ਲੱਗ ਰਿਹਾ ਜਿਵੇਂ ਟੇਪ ਨਾਲ ਕਿਸੇ ਜਵਾਕ ਨੇ ਸਹੀ ਕੀਤਾ ਹੁੰਦਾ, ਮਤਲਬ ਕਿ ਇਹ ਆਰਟ ਆ ਕਿਸੇ ਦੀ। ਹੈਗੇ ਵੀ Kyrie, ਉੱਤੇ ਟੇਪਾਂ ਜਿਹੀਆਂ ਲੱਗੀਆਂ। ਮੈਂ ਪਹਿਲਾਂ ਨਾ ਜਦੋਂ ਆਇਆ ਸੀਗਾ, ਮੈਂ ਮਤਲਬ ਕਿ ਜਦੋਂ ਆ ਕੇ ਦੇਖੇ, ਮੈਂ ਪਹਿਲਾਂ ਆਹ ਲਾਉਣ ਲੱਗਾ ਸੀ। ਲਾਉਣਾ ਬਹੁਤ ਸੌਖਾ ਹੈ, ਮੈਂ ਲਾ ਰਿਹਾ ਹਿਸਾਬ, ਲਾਉਣਾ ਬਹੁਤ ਸੌਖਾ। ਅਤੇ ਮੈਂ ਸੋਚਿਆ ਵੀ ਇਹ ਨਾ ਐਵੇਂ ਗਲਤੀ ਨਾਲ ਲੱਗ ਗਿਆ ਇਹਨਾਂ ਤੋਂ, ਅਤੇ ਮੈਂ ਚੱਕ ਕੇ ਲਾਉਣਾ, ਬਟ ਦਿਸ ਇਜ਼ ਦਾ ਡਿਜ਼ਾਈਨ, ਇਹ ਨਹੀਂ ਲਾਉਣਾ। ਪਿੱਛੇ ਲਿਖਿਆ ਵਿਜ਼ਨ ਸਪੋਰਟ ਮਿਊਜ਼ਿਕ ਫਿਲਮ ਆਰਟ। ਇੰਟੈਂਸ਼ਨਲੀ ਨਹੀਂ ਕੀਤਾ ਮੈਂ ਇਹ ਮਤਲਬ ਕਿ ਧੱਕੇ ਨਾਲ ਹੀ ਹੋ ਗਿਆ ਵੀ, ਮਤਲਬ ਕਿ ਇਹ ਲਾਸਟ 'ਤੇ ਆਇਆ ਜਿਹੜਾ ਬੈਸਟ ਵਾਲਾ ਸੀ ਮੇਰਾ। ਹੁਣ ਮੈਨੂੰ ਪਾ ਕੇ ਦੇਖਾਂ ਮੈਨੂੰ ਕਿੱਦਾਂ ਆਉਂਦਾ, ਬਿਕਾਜ਼ ਨਾਈਕੀ ਦੇ ਯਾਰ ਕਈ ਸ਼ੂਜ਼ ਦਾ ਪਤਾ ਨਹੀਂ ਕੀ ਚੱਕਰ ਹੈ, ਕਈ ਸ਼ੂਜ਼ ਤਾਂ ਸਹੀ ਆਉਂਦੇ ਆ ਅਤੇ ਕਈ ਟਾਈਟ ਆਉਂਦੇ ਆ। ਸੋ ਇਸ ਤੋਂ ਬਾਅਦ ਆਪਾਂ ਦੇਖਦੇ ਹਾਂ, ਬਾਅਦ 'ਚ ਗੱਲ ਕਰਦੇ ਹਾਂ। ਪਹਿਲਾਂ ਆ ਕਰੀਏ ਭਾਈਏ, they're alright, they're not like totally tight. I'll have to wear it like 4 or 5 times before it's like totally open. But ठीक है, wearable. Kyrie 7. चलो जी फिर
ਆਹ ਤਾਂ ਸੀਗਾ ਅੱਜ ਦੀ ਆਪਣੀ ਸ਼ੂ ਕਲੈਕਸ਼ਨ ਦੀ ਅਨਬਾਕਸਿੰਗ, ਤੇ ਅੱਜ ਦੀ ਵਲੌਗ ਆਪਾਂ ਇੱਥੇ ਹੀ ਐਂਡ ਕਰਦੇ ਹਾਂ, ਤੇ ਆਪਾਂ ਮਿਲਦੇ ਹਾਂ ਅਗਲੇ ਵਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਜੁੜੇ ਰਹੋ ਆਪਣੀ ਅਗਲੀ ਵੀਡੀਓਜ਼ ਵਾਸਤੇ। ਆਪਾਂ ਆਪਣੇ ਗੈਜਟ ਦਿਖਾਉਣੇ ਆ ਜਿਹੜੇ ਆਪਾਂ ਮਹਿੰਗੇ ਆਰਡਰ ਕੀਤੇ ਆ। ਚਲੋ ਜੀ ਚੱਲੀਏ ਫਿਰ ਆਪਾਂ।